ਕੈਪਟਨ ਸਰਕਾਰ ਜਿੰਨੇ ਮਰਜ਼ੀ ਦਾਅਵੇ ਕਰੀ ਜਾਵੇ ਕਿ ਪੰਜਾਬ 'ਚੋਂ ਨਸ਼ਾ ਤਸਕਰੀ ਸਪਲਾਈ ਲੈਣ ਦਾ ਲੱਕ ਤੋੜ ਦਿੱਤਾ ਗਿਆ, STF ਕਿੰਨੇ ਮਰਜ਼ੀ ਅੰਕੜੇ ਪੇਸ਼ ਕਰੀ ਜਾਵੇ ਕਿ ਸੂਬੇ ਅੰਦਰੋਂ ਫਲਾਨੀ ਫਲਾਨੀ ਜਗ੍ਹਾ ਤੋਂ ਇੰਨਾ ਨਸ਼ਾ ਫੜ ਲਿਆ ਗਿਆ, ਪਰ ਜ਼ਮੀਨੀ ਹਕੀਕਤ ਕੀ ਹੈ ਇਹ ਪਤਾ ਲੱਗਦਾ ਇੰਨੇ ਦਿਨੀ ਵਾਇਰਲ ਹੋ ਰਹੀ ਇੱਕ ਅਜਿਹੀ ਆਡੀਓ ਕਲਿੱਪ ਰਾਹੀਂ, ਜਿਸ 'ਚ ਆਪਣੇ ਆਪ ਨੂੰ ਰਾਜਪੁਰ ਦਾ ਦੱਸ ਕੇ ਗਾਹਕ ਨੂੰ ਚਿੱਟਾ ਤੇ ਅਫੀਮ ਵੇਚਣ ਦੀ ਪੇਸ਼ਕਸ਼ ਹੋ ਰਹੀ ਹੈ। ਇੱਕ ਨਸ਼ਾ ਤਸਕਰ ਰਾਜਪੁਰੇ ਅੰਦਰ ਸ਼ੁਰੂ ਕੀਤੇ ਗਏ ਇਸ ਕੰਮ ਲਈ ਉਸਦੇ ਸਿਰ 'ਤੇ ਗਾਹਕਾਂ ਕੋਲੋਂ ਆਸ਼ੀਰਵਾਦ ਭਰਿਆ ਹੱਥ ਰੱਖੇ ਜਾਣ ਦੀ ਮੰਗ ਕਰ ਰਿਹਾ ਹੈ, ਭਾਵੇਂ ਕਿ ਇਸ ਆਡੀਓ ਕਲਿੱਪ 'ਚ ਉਸਦਾ ਕਿਸੇ ਹੋਰ ਕੰਮ ਲਈ ਬਣਿਆ ਪੁਰਾਣਾ ਗਾਹਕ ਚਿੱਟੇ ਅਤੇ ਅਫੀਮ ਤੋਂ ਆਪਣੇ ਆਪ ਨੂੰ ਦੂਰ ਰੱਖਣ ਦੀਆਂ ਗੱਲਾਂ ਕਰ ਰਿਹਾ ਹੈ। ਪਰ ਜਿਸ ਤਰ੍ਹਾਂ ਇਹ ਨਸ਼ਾ ਤਸਕਰ ਗੱਲਾਂ ਹੀ ਗੱਲਾਂ 'ਚ ਨਸ਼ੇ ਦੇ ਕੰਮ ਤੋਂ ਪੈਸਾ ਕਮਾਉਣ ਦੀ ਵਿਉਂਤਬੰਦੀ ਦਾ ਖੁਲਾਸਾ ਕਰਦਾ ਹੈ, ਉਸ ਨੂੰ ਸੁਣਨ ਵਾਲਾ ਇੱਕ ਵਾਰ ਚਿੰਤਾ 'ਚ ਜ਼ਰੂਰ ਪੈ ਜਾਂਦਾ ਹੈ ਕਿ ਆਖਿਰ ਕੀ ਹੈ ਇਸ ਵਾਇਰਲ ਆਡੀਓ ਕਲਿੱਪ ਦੀ ਸੱਚਾਈ। ਇਹ ਅਸੀਂ ਤੁਹਾਨੂੰ ਅੱਗੇ ਦੱਸਦੇ ਹਾਂ, ਪਹਿਲਾਂ ਤੁਸੀਂ ਵੀ ਸੁਣੋ ਨਸ਼ਾ ਤਸਕਰ ਅਤੇ ਉਸਦੇ ਗਾਹਕ ਵਿਚਲੀ ਇਹ ਗੱਲਬਾਤ। ਹੋਰ ਸੁਣਾ ਬਾਬਾ ਜੀ, ਕਿਵੇਂ? ਹੋਰ ਬਸ ਠੀਕ ਹੈ, ਤੂੰ ਦੱਸ। ਬਸ ਕਿਰਪਾ ਮਾਰ ਬਣਾ ਰਿਹਾ। ਮੈਂ ਤਾਂ ਤੈਨੂੰ ਤਾਂ ਫੋਨ ਕਰਿਆ, ਮੈਂ ਕਰਦਾ ਕਹਿ ਰਿਹਾ ਵੀ ਆਵਾਂਗਾ, ਆਇਆ ਹੀ ਨੀ ਨਾ। ਮੈਂ ਤਾਂ ਰਾਜਪੁਰੇ, ਹੁਣ ਮੈਂ 10-15 ਦਿਨ ਹੋਏ ਸ਼ਹਿਰ, ਮੈਂ ਇੰਨਾ ਮਕਾਨ ਪਵਾ ਰਿਹਾ ਆਪਣਾ ਯਾਰ, ਤੇ ਤੂੰ ਮੈਨੂੰ ਫੋਨ ਤਾਂ ਕੀਤਾ ਨੀ, ਤੂੰ ਕਹਿ ਰਹੀ ਮੈਂ ਆ ਕੇ ਫੋਨ ਕਰਾਂਗਾ। ਯਾਰ ਮੇਰੀ ਗੱਲ ਸੁਣੇਗਾ ਕਿ ਤੂੰ ਦਾਰੂ ਪੀ ਰਹੇ ਸੀ, ਕਿਆ ਨਾਮ ਉੱਥੇ ਮੰਡੀ ਦੇ ਵਿੱਚ ਗੱਡੀ ਦੇ ਵਿੱਚ? ਹਾਂ ਤੇਰੇ ਲੈਂਟਰ ਬਾਬੇ, ਤੇਰੇ ਮੁਬਾਰਕ ਬਾਬੇ, ਜਿਵੇਂ ਭਾਈ ਨੇ ਬੋਲਣਾ ਬਸ ਹੋ ਗਿਆ। ਪਰ ਉਹਨੂੰ ਨਾ ਮੇਰੀ ਗੱਲ ਸੁਣ, ਉਹਨੂੰ ਕੱਲ ਤੇ ਫਿਰ ਦੁਕਾਨ ਤੇ ਆ ਗਿਆ ਨਾ, ਅੱਧਾ ਤੋਂ ਬਸ ਸਮਾਨ ਦੇ ਜਾਵਾਂ, ਠੀਕ ਹੈ? ਬਾਕੀ 100 ਰੁਪਏ ਦੁਕਾਨ ਦੁਕਾਨ ਤੇ ਨੀ ਆਉਣਾ ਤੂੰ, ਕਿੱਥੇ ਆਉਣਾ? ਤੈਨੂੰ ਫੋਨ ਕਰਦਾ, ਫੋਨ ਕਰਦੀ ਬਸ, ਤੈਨੂੰ ਫੋਨ ਕਰ, ਦੁਕਾਨ ਤੇ ਉਹੀ ਦਿੱਖੇ ਆ ਜਾਵਾਂਗਾ ਮੈਂ। ਬਸ ਠੀਕ ਹੈ, ਡੀਜੇ ਦੀ ਥੋੜਾ ਡੀਜੇ ਕੰਮ ਕਰਨਾ, ਡੀਜੇ ਕੰਮ ਕਰਨਾ ਕੱਲ ਉੱਪਰ ਨਾ ਉਹ ਲਾਉਣੇ ਨੇ, ਡੀਜੇ ਨਾ ਉੱਪਰ ਨਾ ਉਹ ਪਲੱਸਰ ਕਰਨਾ ਮੈਨੂੰ, ਜੇ ਪਾਣੀ ਜਿਹਾ ਨਾ ਉਹ ਪਲੱਸਰ ਵਾਲੇ ਦਾ ਫੋਨ ਆਇਆ ਡੀਜੇ ਦਾ। ਹਾਂ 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 ਤੇ ਕੱਲ ਉੱਥੇ ਆਵਾਂ, ਵੈਸੇ ਪੜ੍ਹ ਲਈ ਮੈਂ ਨਾਲ, ਠੀਕ ਹੈ?
ਚੱਲ ਕੋਈ ਫੋਰ ਵਰੇ ਬਗੇ ਬਗੇ ਫੋਰ ਹੈ ਜੇ ਕਰਨਾ ਹੀ ਕਰਤਾ ਵਾ ਠੀਕ ਹੈ ਤੂੰ ਆ ਮੈਨੂੰ ਫੋਨ ਮਾਰ ਦੇ ਹਾਂ ਬਾਬੇ ਤਾਂ ਸਮਾਨੇ ਆ ਇਤਲਾਵਾ ਤੇ ਗਏ ਬਾਬੇ ਜਰ ਮੈਂ ਕੁਦਰ ਮਿਲ ਲਿਆ ਗਿਆ ਨਹੀਂ ਕੋਈ ਨਹੀਂ ਕਰੀ ਫਿਰ ਫੋਨ ਹੋਰ ਯਾਰ ਹੁਣ ਬਾਬੇ ਹੁਣ ਕੰਮ ਖੁੱਲ ਹੁਣ ਮੇਰਾ ਕੰਮ ਖੁੱਲਾ ਹੈ ਫਿਰ ਮੇਰਾ ਸਾਥ ਦੇ ਵੀ ਠੀਕ ਹੈ ਵੀਰ ਠੀਕ ਹੈ ਠੀਕ ਹੈ ਸਾਥ ਦੇ ਵੀ ਹਾਂ ਮੇਰੇ ਪਰ ਜਿਉਂ ਤੂੰ ਮੇਰੇ ਸਾਥ ਦੇਗਾ ਨਾ ਤਾਂ ਤੈਨੂੰ ਸਮਾਨ ਦੀ ਕੋਈ ਸ਼ਿਕਾਇਤ ਨਹੀਂ ਹੋਊਗੀ ਪਰ ਗੱਲ ਹੋਰ ਕਿਸੇ ਨਾ ਕਰੀ ਹੈ ਮੈਨੂੰ ਥੋੜੇ ਪੈਸੇ ਕਮਾਉਣੇ ਬਾਕੀ ਆਪਣੇ ਛੱਤ ਤੇ ਪਾ ਲਵਾਂ ਬਾਬੇ ਇਹ ਕਹੀਏ ਪਰ ਸਮਾਨ ਓਕੇ ਬਿਲਕੁਲ ਅਗਲੀ ਵਾਰ ਆਏਗਾ ਮੈਂ ਥੋੜਾ ਫਾਲਤੂ ਉੱਪਰ ਮਾਲ ਦੇ ਦੇਣਗੇ ਹੋਰ ਇਹੀ ਗੱਲ ਕਰਨਾ ਨਾ ਬੰਦਾ ਯਾਰ ਉਹ ਵੀ ਤਾਂ ਬੰਦਾ ਸਬਰ ਕਰੀ ਦਿੰਦਾ ਹਾਂ 50 ਫਾਲਤੂ ਮਾਲ ਦੇਣਗੇ ਬੰਦਾ ਕਹੇ ਚੱਲ ਠੀਕ ਹੈ ਜੀ ਕਮਜ਼ੋਰ ਕਹਿੰਦੀ ਲੈ ਵੀ ਸਕਦਾ ਬੰਦਾ ਯਾਰ ਨਾ ਮੈਂ ਨੀ ਲਿਆਵਾਂਗਾ ਯਾਰ ਕੱਲਾ ਵੀਰ ਮੈਨੂੰ ਜਾਣ ਨਾ ਨਫ਼ਰਤ ਆ ਗਈ ਯਾਰ ਸਿੱਧੀ ਗੱਲ ਕਰਾਂ ਜਿਸ ਤਰ੍ਹਾਂ ਕਿਉਂ ਨਹੀਂ ਜਾਣ ਨਾ ਨਫ਼ਰਤ ਆ ਗਈ ਗੱਲਾਂ ਰਹੇ ਜਦ ਤੱਕ ਜਿੰਦਾ ਮੇਰੀ ਜਦੋਂ ਇਕੱਲੇ ਆ ਵੀਰੇ ਜਾਣ ਛੱਡਣ ਵਾਲੀ ਇਕੱਲੇ ਆ ਵੀਰੇ ਜਾਣ ਨੀ ਕੋਈ ਨੀ ਲੈਂਦਾ ਮੈਂ ਉਹਦੇ ਸਿਵਾ
ਦਾਰੂ ਕਿੰਨੀ ਪੀ ਲਾਵਾਂ ਵੀਰ ਮੈਂ ਬਹੁਤ ਬੰਦਾ ਟੈਟ ਹੋ ਜਾਂਦਾ ਬਹੁਤ ਦਾਰੂ ਹੁਣ ਪੀਂਦੀ ਦਲੇਰੀ ਵਿੱਚ ਨੀ ਪੈਂਦੀ ਹੈ ਇਹ ਸਮਝਦੇ ਨੀ ਗੱਲ ਬੰਦਾ ਕਿਵੇਂ ਕਮਾ ਕੇ ਆ ਰਿਹਾ ਕਿਵੇਂ ਨੀ ਕਮਾ ਰਿਹਾ ਤੈਨੂੰ ਇਹ ਸੋਚਦੇ ਰਹਿਣਾ ਤਿੰਨ ਤਿੰਨ ਚਾਰ ਹਜ਼ਾਰ ਭਰੋਦਾ ਮੈਂ ਕਿਵੇਂ ਬੰਦਾ ਰਿਸਕ ਕਰ ਰਿਹਾ ਵੀਰ ਗੱਲ ਤਾਂ ਕਰ ਰਿਹਾ ਵੀਰ ਪੁਰਾਣੀਆਂ ਗੱਲਾਂ ਤੈਨੂੰ ਮੈਂ ਛੱਡ ਦੇ ਫਿਰ ਤੂੰ ਲਿਖ ਕੇ ਦੇ ਤਾ ਉਹਨੂੰ ਕਿੱਥੇ ਯਾਰ ਭੈਣ ਚ ਵੀ ਆਈ ਨੀ ਰਹੀ ਆ ਯਾਰ ਲਿਖਣ ਚ ਸਾਡਾ ਮੈਂ ਪੱਕਾ ਕੰਮ ਕਰ ਰਿਹਾ ਵੀਰ ਸਲਾਹ ਦਾ ਪੱਕਾ ਕੰਮ ਕਰ ਰਿਹਾ ਬੱਚੇ ਖਰਚਾ ਮੰਗੇ ਮੈਂ ਚੱਲ ਚੱਲ ਠੀਕ ਹੈ 6,000 ਦਿਨ ਦਾਂਗਾ ਜੋਰ ਜਿਆਦਾ ਮਾਰ ਗਿਆ ਰੌਲਾ ਤਾਂ ਹੈ ਹੀ ਨੀ ਫਿਰ ਮੈਂ ਨਾ ਚਿੱਟੇ ਦਾ ਕੰਮ ਤਾਂ ਹੀ ਕੀਤਾ ਫਿਰ ਚਿੱਟੇ ਦਾ ਕੰਮ ਤਾਂ ਹੀ ਕੀਤਾ ਸੀ ਵੀਰ ਚਾਰ ਪੰਜ ਦਿਨ ਬਾਅਦ
ਮੈਂ ਪੁੱਛ ਲੈਂਦਾ ਕੋਈ ਨੀ, ਨਹੀਂ ਤਾਂ ਤੁਹਾਨੂੰ ਫੋਨ ਕਰ ਦਾਂਗੇ। ਨੰਬਰ ਬੋਲੇ ਸਰ ਤੁਸੀਂ ਆਪਣਾ। ਇਸ ਪੂਰੇ ਮਾਮਲੇ ਦੀ ਸੱਚਾਈ ਜਾਣਨ ਲਈ ਜਦੋਂ ਹਕੀਕਤ ਟੀਵੀ ਪੰਜਾਬੀ ਦੇ ਰਾਜਪੁਰਾ ਤੋਂ ਪੱਤਰਕਾਰ ਉਪਕਾਰ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਵੱਲੋਂ ਕੀਤੇ ਗਏ ਖੁਲਾਸਿਆਂ ਨੇ ਵਾਕਿਆ ਹੀ ਰਾਜਪੁਰਾ ਦੀ ਕਾਨੂੰਨ ਵਿਵਸਥਾ ਤੇ ਸਵਾਲੀਆ ਨਿਸ਼ਾਨ ਲਗਾ ਦਿੱਤਾ। ਆਖਿਰ ਕੀ ਹੈ ਇਹ ਖੁਲਾਸਾ, ਅੱਜ ਰਾਤ ਤੁਸੀਂ ਵੀ ਸੁਣ ਲਓ। ਜ਼ਿਆਦਾ ਜਾਣਕਾਰੀ ਲਈ ਸਾਡੇ ਰਾਜਪੁਰਾ ਤੋਂ ਪੱਤਰਕਾਰ ਉਪਕਾਰ ਸਿੰਘ ਜੀ ਸਾਡੇ ਨਾਲ ਜੁੜ ਗਏ ਨੇ। ਉਪਕਾਰ ਸਿੰਘ ਜੀ, ਇੱਕ ਆਡੀਓ ਕਲਿੱਪ ਵਾਇਰਲ ਹੋ ਰਿਹਾ ਤੁਹਾਡੇ ਰਾਜਪੁਰਾ ਏਰੀਆ ਦਾ, ਦੱਸਿਆ ਜਾ ਰਿਹਾ ਉਹਦੇ ਵਿੱਚ ਇੱਕ ਕੋਈ ਨਸ਼ਾ ਤਸਕਰ ਜਿਹੜਾ ਉਹ ਨਸ਼ੇ ਦੀ ਪੇਸ਼ਕਸ਼ ਕਰ ਰਿਹਾ ਆਪਣੇ ਕਿਸੇ ਗਾਹਕ ਨੂੰ। ਕੀ ਤੁਸੀਂ ਇਸ ਦੀ ਜਾਣਕਾਰੀ ਲੈਣ ਦੀ ਕੋਸ਼ਿਸ਼ ਕੀਤੀ ਹੈ, ਤੇ ਜੇ ਕੋਸ਼ਿਸ਼ ਕੀਤੀ ਹੈ ਤਾਂ ਉਹਦੇ ਵਿੱਚੋਂ ਕੀ ਨਿਕਲ ਕੇ ਸਾਹਮਣੇ ਆਇਆ? ਸਰ, ਇਹ ਕਾਫੀ ਸਮੇਂ ਤੋਂ ਜਿਹੜਾ ਰਾਜਪੁਰਾ ਏਰੀਆ ਦੇ ਵਿੱਚ ਇਹ ਵੀਡੀਓ ਕਲਿੱਪ ਜਿਹੜੀ ਹੈ ਵਾਇਰਲ ਹੋ ਰਹੀ ਹੈ ਤੇ ਲੋਕਾਂ ਦੇ ਵਿੱਚ ਚਰਚਾ ਦਾ ਵਿਸ਼ਾ ਬਣੀ ਹੋਈ ਹੈ, ਤੇ ਕੋਸ਼ਿਸ਼ ਕਰ ਰਹੇ ਹਾਂ ਵੀ ਕਿਤੇ ਇਹਦੀ ਸਰਾਖ ਮਿਲ ਜਾਵੇ ਵੀ ਇਹ ਜਿਹੜਾ ਕੰਮ ਕਾਰੋਬਾਰ ਹੈ ਇਹ ਕਿਹੜੀ ਜਗ੍ਹਾ ਤੇ ਹੋ ਰਿਹਾ। ਪਰ ਜਿਹੜੀ ਇਹ ਕਲਿੱਪ ਹੈ ਇਹਦੇ ਵਿੱਚ ਸਰੇਆਮ ਹੀ ਇੱਕ ਵਿਅਕਤੀ ਦੂਜੇ ਨੂੰ ਅਪਰੋਚ ਕਰ ਰਿਹਾ ਚਿੱਟੇ ਲਈ ਤੇ ਫੇਮ ਲਈ, ਪਰ ਫਿਰ ਵੀ ਉਹਦਾ ਜਿਹੜਾ ਕੋਈ ਸਿੱਟਾ ਜਿਹੜਾ ਉਹ ਸਾਹਮਣੇ ਨਜ਼ਰ ਨਹੀਂ ਆ ਰਿਹਾ। ਪੁਲਿਸ ਦੀ ਵੀ ਜਿਹੜੀ ਕਾਰਗੁਜ਼ਾਰੀ ਹੈ ਉਹ 'ਤੇ ਵੀ ਸਵਾਲੀਆ ਨਿਸ਼ਾਨ ਖੜਾ ਹੋ ਰਿਹਾ ਕਿ ਰਾਜਪੁਰਾ ਦੇ ਵਿੱਚ ਇਹ ਜਿਹੜਾ ਗੋਰਖ ਧੰਦਾ ਹੈ ਚਿੱਟੇ ਦਾ ਅਤੇ ਫੀਮ ਦਾ ਉਹ ਜ਼ੋਰਾਂ ਦੇ ਵਿੱਚ ਅਤੇ ਇਲਾਕੇ ਦੇ ਵਿੱਚ ਅੰਦਰ ਖਾਤੇ ਚੱਲ ਰਿਹਾ। ਕੀ ਲੱਗਦਾ ਕਿ ਇਹ ਆਡੀਓ ਕਲਿੱਪ ਜਿਹੜਾ ਹੈ ਬਾਹਰ ਆਇਆ, ਇਹ ਕਿਸ ਤਰ੍ਹਾਂ ਬਾਹਰ ਆਇਆ ਹੈਗਾ ਹੁਣ ਤੱਕ, ਇਹ ਤਾਂ ਪਤਾ ਲੱਗਿਆ ਹੀ ਹੋਣਾ? ਸਰ, ਸੂਤਰਾਂ ਮੁਤਾਬਕ ਇਹ ਜਾਣਕਾਰੀ ਮਿਲੀ ਹੈ ਵੀ ਇਹ ਜਿਹੜਾ ਆਡੀਓ ਕਲਿੱਪ ਹੈ ਕਿਸੇ ਵਿਅਕਤੀ ਨੇ ਕੁਛ ਰਿਕਾਰਡਿੰਗਾਂ ਕੀਤੀਆਂ ਤੇ ਕਿਸੇ ਨੂੰ ਡਰਾਉਣ ਧਮਕਾਉਣ ਦੇ ਲਈ, ਤੇ ਉਹਨਾਂ ਰਿਕਾਰਡਿੰਗਾਂ ਦੇ ਵਿੱਚ ਵੀ ਉਸਨੇ ਜਦੋਂ ਉਹਨਾਂ ਨੂੰ ਕੁਛ ਵੀਡੀਓ ਜਾਂ ਉਹ ਭੇਜੀਆਂ ਤਾਂ ਉਹਦੇ ਨਾਲ ਉਹਦੀਆਂ ਆਪਣੀ ਕੀਤੀ ਹੋਈ ਰਿਕਾਰਡਿੰਗ ਵੀ ਚੱਲੀ ਗਈ ਤੇ ਉਹ ਜਿਹੜੀ ਹੈ ਬਾਹਰ ਸੋਸ਼ਲ ਮੀਡੀਆ ਤੇ ਹੁਣ ਬੜੇ ਵੱਡੇ ਪੱਧਰ ਤੇ ਘੁੰਮਦੀ ਫਿਰ ਰਹੀ ਹੈ ਤੇ ਚਰਚਾ ਦਾ ਵਿਸ਼ਾ ਬਣੀ। ਤੇ ਉਪਕਾਰ ਜੀ, ਕੀ ਇਹ ਮਤਲਬ ਕੀ ਜਾਣਕਾਰੀ ਮਿਲੀ ਹੈ ਕਿ ਇਸ ਗੱਲ ਦੀ ਜਾਣਕਾਰੀ ਪੁਲਿਸ ਅਧਿਕਾਰੀਆਂ ਨੂੰ ਵੀ ਹੈਗੀ ਹੈ ਜਾਂ ਨਹੀਂ ਹੈ? ਮੌਜੂਦਾ ਸਮੇਂ ਸਰ ਇਹ ਇਹਦੀ ਜਿਹੜੀ ਜਾਣਕਾਰੀ ਹੈ ਇਹਦੇ ਵਿੱਚ ਇਹਨੂੰ ਹਾਸਲ ਕਰਨ 'ਚ ਜਾਂ ਇਹਨਾਂ ਦੀ ਧਰਪਕੜ ਦੇ ਵਿੱਚ ਪੁਲਿਸ ਤਕਰੀਬਨ ਨਾਕਾਮ ਜੀ ਜਾਪਦੀ ਹੈ, ਤੇ ਪੁਲਿਸ ਨੂੰ ਵੀ ਇਹਦੀ ਕੋਈ ਸਾਡੇ ਸੂਤਰਾਂ ਮੁਤਾਬਕ ਤੇ ਸਾਡੀ ਜਾਣਕਾਰੀ ਮੁਤਾਬਕ ਪੁਲਿਸ ਕੋਲ ਵੀ ਇਹਦੀ ਕੋਈ ਜਾਣਕਾਰੀ ਨਹੀਂ ਹੈ ਤੇ ਅੰਦਰ ਖਾਤੇ ਅੱਜ ਵੀ ਇਹ ਜਿਹੜਾ ਕੰਮ ਹੈ ਧੰਦਾ ਹੈ ਤੇ ਉਹ ਚੱਲਦਾ ਹੀ ਨਜ਼ਰ ਆ ਰਿਹਾ ਹੈ। ਬਹੁਤ ਸ਼ੁਕਰੀਆ ਅਵਕਾਸ਼ ਸਿੰਘ ਜੀ, ਧੰਨਵਾਦ। ਸੋ ਤੁਸੀਂ ਦੇਖ ਹੀ ਲਿਆ ਹੋਣਾ ਕਿ ਸਰਕਾਰ ਵੱਲੋਂ ਨਸ਼ਿਆਂ ਵਿਰੁੱਧ ਚਲਾਈ ਮੁਹਿੰਮ ਦਾ ਪੇਸ਼ੇਵਰ ਨਸ਼ਾ ਤਸਕਰਾਂ ਤੇ ਕਿੰਨਾ ਕੁ ਅਸਰ ਹੋਇਆ। ਜੇ ਹੋਇਆ ਹੁੰਦਾ ਤਾਂ ਆ ਨਸ਼ਾ ਤਸਕਰ ਸ਼ਰਿਆਮ ਚਿੱਟਾ ਤੇ ਅਫੀਮ ਵੇਚਣ ਲਈ ਆਪਣੇ ਗਾਹਕ ਨੂੰ ਪੇਸ਼ਕਸ਼ ਨਾ ਕਰ ਰਿਹਾ ਹੁੰਦਾ। ਹੁਣ ਦੇਖਣਾ ਇਹ ਹੋਏਗਾ ਕਿ ਇਸ ਖਬਰ ਤੋਂ ਬਾਅਦ ਵੀ ਰਾਜਪੁਰਾ ਤੇ ਪਟਿਆਲਾ ਪੁਲਿਸ ਪ੍ਰਸ਼ਾਸਨ ਨਸ਼ਾ ਤਸਕਰ ਵੱਲੋਂ ਦੱਸੇ ਗਏ ਪਤੇ ਤੇ ਉਸ ਨੂੰ ਲੱਭ ਕੇ ਕੋਈ ਕਾਰਵਾਈ ਕਰੇਗੀ ਜਾਂ ਸੋਸ਼ਲ ਮੀਡੀਆ ਤੇ ਇਹੋ ਜਿਹੇ ਮਾਮਲਿਆਂ ਤੇ ਪੁਲਿਸ ਖਿਲਾਫ ਆਉਂਦੇ ਪੁੱਠੇ ਸਿੱਧੇ ਕਮੈਂਟਾਂ ਦਾ ਹੁਣ ਉਹਨਾਂ ਤੇ ਕੋਈ ਅਸਰ ਨਹੀਂ ਹੋਏਗਾ। ਹਕੀਕਤ ਟੀਵੀ ਪੰਜਾਬੀ ਲਈ ਰਾਜਪੁਰਾ ਤੋਂ ਉਪਕਾਰ ਸਿੰਘ ਦੀ ਰਿਪੋਰਟ।